आफ्टरनून गुड इवनिंग जी सारों, आई होप सारे ठीक होंगे। तो आई विश कि सारे हसते वसते रहन, खुश रहन अपने घर च। बाबा जी सारे बहुत सारिया खुशियां देवे, तो जेडे तो इन्ना प्यार देंदे उन्होंने भी, तो खासकर उन्होंने तो ज़्यादा खुशियां देन जेडे मैं हेट करते हर एक कमेंट च। खासकर दी ब्लेड कुछ समथिंग नाम है उन्होंने चैनल का, पता नहीं जो भी है, आई डोंट नो, कुड़ी या मुंडा मैनू नहीं पता। थैंक यू, हाँ मैं हैगी हाँ फुकरी। सैकेंड गल अज हैगा जी फादरस डे, तो सब तो पहला तो सारे हैप्पी फादरस डे। बाबा जी सारे दे मम्मी पापा की बहुत लंबी उम्र करे, सारे खुशियां दे, सारे ते मेहर भर हाथ रखे। तो मैं सारे दे मम्मी पापा लिए ही दुआ करती हूँ कि रब कभी भी किसी के भी मम्मी पापा नू कभी भी दूर ना करे, हमेशा कोल रखन। तो हेटर्स आ जेड़े ये फिर मैं चन्नी तो है नहीं, ये कुछ ना कुछ मेरे तो सुन के ही जाएंगे, है ना। मिर्चा लगिया रहिंदियां बस इन्हों। तो चलो छोड़ो, दफा करो हेटर्स ना, सवेरे सवेरे इन्हों का ना लैके अपनी जवान के गंदी करनी। बाकी दूसरी गल जी, मैंने कमेंटा च पूछ रहे हैं सारे जने कि तुहाडे पापा कित्थे आ। पापा मेरे है नहीं है, मैं 4 साल दी सी मैं जदों मम्मा दा डिवोर्स हो गया। कुछ प्रॉब्लम सी, मम्मा मैं कि नहीं दस सकती मैं कुछ पर्सनल गल्लां, बस इन्ना दस सकती कि मम्मा पापा दा डिवोर्स हो गया सी, मैं 4 साल दी सी। ते जदों 4 साल तो लैके फिर हूँ तक मैरिज तक, मैरिज तो पहला तक मैं अपने नानकिया ची पली बड़ी हाँ। तो बाकी मेरी फैमिली विच मेरे मामा जी उन्नी ने, ब्रदर्स कजन ब्रदर्स ने, मम्मा या बाकी मैं किसी नाल तुहाडी इंट्रो नहीं करा सकती, सारे कैमरा शाय या कैमरे अगे आने तो बहुत संगदे आ। मम्मा नाल भी कल मैं बहुत मतलब कि गाला सुनिया बाद विच वीडियो च लैके आने तो बाद। ते मैं तुहानू दसदी हाँ कि मम्मा दा जदों डिवोर्स होया तो फिर जिहड़े पापा सी, पापा दी तो सैकेंड मैरिज हो गई, पिछे जो उन्होंने मिलना स्टार्ट किया, फिर मेरा नहीं मन किया कि जिन्होंने मेरे मम्मा उस टाइम नहीं समझिया है ना, हूँ मिलन का की फायदा, कि डिवोर्स भी बड़ी छेती करा लिया, फिर उस तो बाद दैन मैरिज सैकेंड मैरिज करा ली, 2 बच्चे ने उन्होंने। तो पापा ने कदे भी कि किसी दुख सुख से कदे नाल नहीं खड़े। तो मैं इंस्टा पर भी इसलिए ही स्टोरी मैनशन की, मैं कदे फादरस डे नहीं सी मनाया, मैं पापा के प्यार नू बहुत हरसी हाँ, मैनू कभी पता भी नहीं सी प्यो का प्यार हुंदा की आ, है ना। तो बट थैंक गॉड, थैंक्स टू माई हसबेंड चन्नी जी, थैंक्स टू माई फादर इन लॉ, मैं उन्होंने फादर इन लॉ तो मानती नहीं, मैं मानती कि मेरे पापा सखे पापा ने, क्योंकि वो इन्ना ज़्यादा मेरे नाल करते हैं ना, चन्नी तो ज़्यादा मेरे नाल उन्हों का प्यार आ, तो हमेशा सपोर्ट भी वो मेरी ही करते हैं। कोई गल होंदी है चन्नी नू बहुत घट सपोर्ट करते, कभी कितने होया चन्नी नू सपोर्ट करते, नहीं तो मेरी ही सपोर्ट करते वह। तो बहुत खुशी होंगी है चीज़ देख के कि चलो कोई तो है जिहड़ा मैनू समझ रहा है ना, मैनू बिल्कुल अपनी कुड़ियां वांगू प्यार दिंदे आ। इनफैक्ट वो मेरी नाना तो भी ज़्यादा मेरे नाल करते आ, कह देंदे कुड़ियां तो विआह के अपने घर गई तू सारी उम्र साढ़े को रहना आ। तो पापा नू भी जो मैं सारी स्टोरी दसी सी कि पापा नहीं आ, क्यों डिवोर्स होया, की कुछ फेस किया है, मैं 4 साल की उम्र लैके मैरिज तो कि पहला दी लाइफ तक, क्योंकि जदों दी मैरिज हो उदों दी तो मेरी लाइफ ही एकदम बस बदल ही गई आ, कह दो कि मतलब कि जिवें एक प्यासे नू खूह मिल जाए वो चीज़ है मेरे लिए, है ना। कि मैं पापा दे प्यार लई प्यासी सी ते मैनू खूह मिल गया, पापा मिल गए, इन्ना प्यार दिंदे आ वो मैनू। बाकी सारे नू पता ही आ कि अज दे टाइम च कि लाइफ पार्टनर दा नाल होना किन्ना जरूरी है ना, कल्ला पर्सन बच्चों नू पढ़ा लिखा नहीं सकता, खासकर एक लेडी ली। बट मैं मम्मा नू सल्यूट करती हाँ कि उन्होंने कल्ले ही मैनू पढ़ाया लिखाया, परवरिश दित्ती। ते लोकी ना छोटी जी चीज़ां नू देख के, छोटी छोटी चीज़ां नू देख के सानू जज कर लेंदे आ, है ना, ते मतलब कि पुट्टा सिद्धा बोलना शुरू कर देंदे आ, किन्ना कुछ कहिंदे आ, खासकर हेटर्स। शायद मैं तुहाडा मतलब कि साडे प्रति जिहड़ा जहन वो चेंज कर सकां कि तुसी सानू जिन्ना माड़ा समझदे हो ना, असीं उन्ने माड़े है नहीं, तुसी सानू कभी फेस टू फेस खड़े होके मिलो, साडे नाल बह के गल्लां बातां करो, है ना, तो तुहानू साडे बारे पता चले तो
ਤੁਹਾਡੇ ਦਿਲ 'ਚ ਜਿਹੜੀ ਸਾਡੇ ਲਈ ਖੁੰਦਕ ਦੀ ਭਾਵਨਾ ਉਹ ਖਤਮ, ਮੈਨੂੰ ਇੰਨਾ ਸ਼ੋਰ ਹੈ ਕਿ ਖਤਮ ਹੋ ਜੂਗੀ। ਕਦੀ ਸਾਨੂੰ ਇੱਥੋਂ ਨਹੀਂ, ਕਦੀ ਇੱਥੋਂ ਸਮਝ ਕੇ ਦੇਖਿਓ, ਦਿਲੋਂ ਹੈ ਨਾ ਮਹਿਸੂਸ ਕਰਕੇ ਦੇਖਿਓ ਸਾਡੀ ਫੀਲਿੰਗਸ ਨੂੰ, ਤੁਹਾਨੂੰ ਖੁਦ ਪਤਾ ਚੱਲੂਗਾ ਕਿ ਆਪਾਂ ਕਿਸੇ ਦੇ ਬਾਰੇ ਹੈ ਨਾ ਬੋਲਦੇ ਹਾਂ ਬਿਨਾਂ ਸੋਚੇ ਬਿਨਾਂ ਸਮਝੇ ਤਾਂ ਗਲਤ ਆ। ਉਹਨੂੰ ਕਈ ਕਮੈਂਟ ਕਰਦੇ ਆ ਹੈ ਨਾ ਕਿ ਬਹੁਤ ਫੁਕਰੀ ਮਾਰਦੀ ਆ ਤੂੰ, ਬਹੁਤ ਇਹ ਵੋ। ਮੈਂ ਅੱਜ ਵੀ ਇਹੀ ਕਹਿੰਦੀ, ਮੇਰੇ 'ਚ ਕੋਈ ਫੁਕਰੀ ਨਹੀਂ, ਜੋ ਮੇਰਾ ਘਰ ਬਾਹਰ ਆ ਉਹ ਤੁਹਾਡੇ ਸਾਹਮਣੇ ਆ। ਕਿ ਆਪਾਂ ਕੋਈ ਮੇਰਾ ਰੂਮ ਜੇ ਮੈਂ ਰਾਤੀ ਦਿਖਾਇਆ, ਕੁਛ ਸ਼ੋਅ ਨਹੀਂ ਕੀਤਾ, ਹਾਈਡ ਨਹੀਂ ਕੀਤਾ, ਜਿਵੇਂ ਰੂਮ ਸੀ ਪੂਰਾ ਉਵੇਂ ਹੀ ਤੁਹਾਨੂੰ ਦਿਖਾਇਆ। ਕੋਈ ਮੈਂ ਮਹਿਲਾਂ 'ਚ ਰਹਿਣ ਵਾਲੀ ਨਹੀਂ ਹਾਂ। ਬਹੁਤ ਜਣੇ ਮੈਨੂੰ ਕਹਿੰਦੇ ਆ ਕਿ ਤੂੰ ਚੰਨੀ ਦਾ ਘਰ ਸਾਂਭਿਆ ਆ ਕੇ, ਹੈ ਨਾ, ਕਿ ਅੱਜ ਦੇ ਟਾਈਮ 'ਚ ਇਹੋ ਜਿਹੀ ਕੁੜੀ ਮੈਨੂੰ ਸੋਹਣਾ ਲੱਗਦਾ ਆ, ਸੁਣਨ 'ਚ ਬਹੁਤ ਵਧੀਆ ਲੱਗਦਾ ਆ, ਖੁਸ਼ੀ ਮਿਲਦੀ ਆ। ਪਰ ਇੱਕ ਚੀਜ਼ ਹੋਰ ਕਿ ਜਿਹੜੇ ਬੰਦੇ ਨੇ ਆਪਣੀ ਲਾਈਫ 'ਚ ਪਹਿਲਾਂ ਬਹੁਤ ਕੁਝ ਫੇਸ ਕੀਤਾ ਹੋਵੇ, ਬਹੁਤ ਕੁਝ ਦੇਖਿਆ ਹੋਵੇ ਨਾ, ਉਹ ਦੂਸਰੇ ਦੀ ਪ੍ਰੋਬਲਮ ਨੂੰ ਸਮਝ ਸਕਦਾ। ਮੈਂ ਆਪਣੀ ਲਾਈਫ 'ਚ ਬਹੁਤ ਕੁਝ ਫੇਸ ਕੀਤਾ, ਇੰਨੀ ਛੋਟੀ ਜਿਹੀ ਉਮਰ 'ਚ ਬਹੁਤ ਵੱਡਾ ਤਜ਼ਰਬਾ ਚੱਕੀ ਫਿਰਦੇ ਹਾਂ ਕਿ ਰੱਬ ਨੇ ਸਾਨੂੰ ਉਮਰ ਤੋਂ ਪਹਿਲਾਂ ਹੀ ਮਚੋਰ ਕਰਤਾ, ਜ਼ਿੰਮੇਦਾਰੀਆਂ ਇੰਨੀਆਂ ਸਿਰ 'ਤੇ ਪਾਤੀਆਂ ਕਿ ਕੀ ਕਹਿ ਸਕਦੇ ਹਾਂ ਹੁਣ। ਕਿ ਮੈਨੂੰ ਜਦੋਂ ਚੰਨੀ ਮੇਰੀ ਲਾਈਫ 'ਚ ਆਇਆ, ਮੈਨੂੰ ਲੱਗਦਾ ਸੀ ਕਿ ਚੰਨੀ ਨੂੰ ਨੀਡ ਆ ਮੇਰੀ, ਹੈ ਨਾ, ਉਹਨੂੰ ਕਿਹੋ ਜਿਹੇ ਪਰਸਨ ਦੀ ਨੀਡ ਆ ਜਿਹੜਾ ਉਹਨੂੰ ਸਮਝੇ, ਉਹਨੂੰ ਪਿਆਰ ਦੇਵੇ, ਉਹਦੀ ਫੈਮਿਲੀ ਨੂੰ ਸਾਂਭੇ, ਉਹਦੇ ਘਰ ਨੂੰ ਸਾਂਭੇ, ਉਹਦਾ ਜਿਹੜਾ ਘਰ ਬਿਖਰ ਗਿਆ ਉਹਨੂੰ ਇੱਕ ਕਰੇ। ਅਤੇ ਉਹ ਚੀਜ਼ ਮੈਨੂੰ ਪਤਾ ਸੀ ਮੈਂ ਕਰ ਸਕਦੀ ਹਾਂ, ਦੈਨ ਕਰ ਵੀ ਰਹੀ ਹਾਂ। ਇਹ ਨਹੀਂ ਕਹਿੰਦੀ ਮੈਂ ਕਰਤਾ, ਮੈਂ ਕਰ ਵੀ ਰਹੀ ਹਾਂ ਅਤੇ ਪੂਰੀ ਲਾਈਫ ਕਰਦੀ ਰਹੂੰਗੀ ਚੰਨੀ ਲਈ ਸਭ ਕੁਛ। ਬਾਕੀ ਜਿਹੜੇ ਬੈਡ ਕਮੈਂਟ ਕਰਦੇ ਉਹਨਾਂ ਅੱਗੇ, ਹੈ ਨਾ, ਇੱਕੋ ਹੀ ਰਿਕੁਐਸਟ ਆ ਕਿ ਪਲੀਜ਼ ਨਾ ਕਰਿਆ ਕਰੋ ਬੈਡ ਕਮੈਂਟ। ਮੈਂ ਪਿਛਲੀ ਵੀਡੀਓ 'ਚ ਵੀ ਇੱਕ 'ਚ ਕਿਹਾ ਸੀ ਕਿ ਤੁਸੀਂ ਤਾਂ ਆਪਣੇ ਫਰਸਟ੍ਰੇਸ਼ਨ ਕੱਢ ਦਿੰਦੇ ਹੋ, ਹੈ ਨਾ, ਤੁਹਾਡੀ ਫਰਸਟ੍ਰੇਸ਼ਨ ਕਿਸੇ 'ਤੇ ਹੁੰਦੀ ਆ, ਕੱਢ ਤੁਸੀਂ ਸਾਡੇ 'ਤੇ ਜਾਂਦੇ ਹੋ। ਪਰ ਕਦੀ ਇਹ ਸੋਚਿਓ ਤੁਹਾਡੇ ਇੱਕ ਮਾੜੇ ਬੋਲ ਨੇ, ਤੁਹਾਡਾ ਇੱਕ ਮਾੜਾ ਕਮੈਂਟ ਕਿਸੇ ਦੀ ਲਾਈਫ 'ਤੇ ਬਹੁਤ ਗਹਿਰਾ ਅਸਰ ਪਾ ਸਕਦਾ, ਹੈ ਨਾ। ਕੋਈ ਬੰਦਾ ਜੇ ਵੀਡੀਓ ਬਣਾਉਂਦਾ ਅੱਗੇ ਉੱਠ ਰਿਹਾ, ਤੁਹਾਡੇ ਬਾਰੇ ਉਹਨੂੰ ਸਪੋਰਟ ਕਰਨੀ ਚਾਹੀਦੀ ਆ ਕਿ ਹਾਂ ਚਲੋ ਯਾਰ, ਜੇ ਕੋਈ ਬੰਦਾ ਅੱਗੇ ਵੱਧ ਰਿਹਾ, ਹੈ ਨਾ, ਹੋਰ ਕਿਸੇ ਤਰੀਕੇ ਨਾਲ ਨਹੀਂ ਸਪੋਰਟ ਕਰਨੀ ਆ। ਅਸੀਂ ਸਿਰਫ ਇਹੀ ਸਪੋਰਟ ਕਰਨੀ ਆ ਕਿ ਅਗਲੇ ਨੂੰ ਹੌਸਲਾ ਦੇਈਏ, ਹੈ ਨਾ, ਹੌਸਲਾ ਕਿਵੇਂ, ਵਧੀਆ ਕਮੈਂਟ ਕਰਕੇ। ਹੁਣ ਇੰਨੇ ਜਣੇ ਜਦੋਂ ਇੰਨੇ ਵਧੀਆ ਵਧੀਆ ਪਿਆਰੇ ਪਿਆਰੇ ਕਮੈਂਟ ਕਰਦੇ ਤਾਂ ਬਹੁਤ ਖੁਸ਼ੀ ਮਿਲਦੀ ਆ ਕਿ ਚਲੋ ਸਪੋਰਟ ਕਰਦੇ ਆ, ਲੋਕ ਪਸੰਦ ਕਰਦੇ ਆ, ਹੈ ਨਾ। ਤੁਸੀਂ ਜਿਹੜੇ ਹੇਟਰਸ ਆ, ਤੁਹਾਨੂੰ ਮੈਨੂੰ ਕੋਈ ਐਡਾ ਨਹੀਂ, ਮੈਂ ਸਿੰਪਥੀ ਨਹੀਂ ਗੇਨ ਕਰ ਰਹੀ, ਮੈਂ ਸਿੱਧਾ ਮੂੰਹ 'ਤੇ ਸਟ੍ਰੇਟ ਫੋਰਵਰਡ ਆ, ਮੈਂ ਤੁਹਾਨੂੰ ਸਿੱਧਾ ਦੱਸਾਂ। ਤੁਹਾਨੂੰ ਉਹ ਲੋਕ ਪਸੰਦ ਆਉਂਦੇ ਆ ਜਿਹੜੇ ਕਹਿੰਦੇ ਹੁੰਦੇ ਆ ਨਾ ਕਿ ਗੰਦ ਬਾਰੇ ਆ, ਇੰਸਟਾ 'ਤੇ, ਸੋਸ਼ਲ ਮੀਡੀਆ, ਯੂਟਿਊਬ 'ਤੇ, ਹੈ ਨਾ, ਗੰਦ ਬਾਰੇ, ਉਹ ਚੀਜ਼ਾਂ ਤੁਹਾਨੂੰ ਪਸੰਦ ਆ। ਅਗਰ ਜੇ ਕੋਈ ਬੰਦਾ ਸੱਚੀ ਗੱਲ ਕਰਦਾ, ਸਿੱਧਾ ਮੂੰਹ 'ਤੇ ਬੋਲ ਰਿਹਾ, ਉਹ ਤੁਹਾਨੂੰ ਮਾੜਾ ਲੱਗਦਾ। ਮੇਰੇ ਗਿਫਟਸ ਬਾਰੇ ਜੋ ਮੈਨੂੰ ਮੰਨਤ ਦੀਦੀ, ਮੈਂ ਵੀਡੀਓ ਪਾਈ ਸੀਗੀ ਜਿਨ੍ਹਾਂ ਨੇ ਜਰਮਨੀ ਤੋਂ ਗਿਫਟਸ ਵਗੈਰਾ ਮੈਨੂੰ ਭੇਜੇ, ਹੈ ਨਾ, ਅਤੇ ਉਹਨਾਂ ਬਾਰੇ ਵੀ ਕਾਫੀ ਜਣਿਆਂ ਨੇ ਬੋਲਿਆ ਕਿ ਹਾਂ ਤੁਸੀਂ ਮੰਗ ਕੇ ਖਾ ਰਹੇ ਹੋ, ਜੋ ਵੀ ਹੈ, ਚੱਲ ਠੀਕ ਹੈ, ਤੁਸੀਂ ਇਹ ਸਮਝਣਾ ਮੰਗ ਕੇ ਖਾ ਰਹੇ, ਮੰਗ ਕੇ ਖਾ ਰਹੇ ਸਮਝ ਲਓ, ਤੁਹਾਨੂੰ ਕਿਉਂ ਪ੍ਰੋਬਲਮ ਆ, ਤੁਹਾਡੇ ਘਰੋਂ ਮੰਗਣ ਤਾਂ ਨਹੀਂ ਆਏ, ਤੁਹਾਡੀ ਜੇਬ 'ਚੋਂ ਤਾਂ ਨਹੀਂ ਕੱਢ ਕੇ ਅਸੀਂ ਖਾ ਰਹੇ, ਹੈ ਨਾ, ਤੁਹਾਨੂੰ ਕਿਉਂ ਇੰਨੀ ਚੀਜ਼ ਦਾ ਮਤਲਬ ਕਿ ਦੁੱਖ ਲੱਗਦਾ, ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ। ਅਤੇ ਬਾਕੀ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ, ਪਿਆਰ ਕਰਨ ਵਾਲਿਆਂ ਨੂੰ ਅਤੇ ਨਫ਼ਰਤ ਕਰਨ ਵਾਲਿਆਂ ਨੂੰ ਵੀ, ਕੀ ਕਹਿ ਸਕਦੇ ਤੋਂ ਜ਼ਿਆਦਾ, ਹੈ ਨਾ, ਕਿਉਂਕਿ ਇੱਕ ਕਹਿੰਦੇ ਹੁੰਦੇ ਗੰਦੀ ਮੱਛਲੀ ਸਾਰੇ ਤਲਾਬ ਨੂੰ ਗੰਦਾ ਕਰਦੀ ਆ, ਅਤੇ ਆਪਣੇ ਹੱਥ ਵੱਸ ਹੁੰਦਾ ਆ ਸਾਰਿਆਂ ਦੇ ਕਿ ਅਸੀਂ ਸਾਹਮਣੇ ਵਾਲੇ 'ਤੇ ਆਪਣਾ ਕਿੱਦਾਂ। ਤੁਸੀਂ ਜਦੋਂ ਸਾਨੂੰ ਬੈਡ ਕਮੈਂਟ ਕਰਦੇ, ਇਹ ਤੁਹਾਡੀ ਕੋਈ ਵਡਿਆਈ ਜਾਂ ਤੁਹਾਡੀ ਕੋਈ ਉਹ ਨਹੀਂ ਹੁੰਦੀ ਸ਼ੋਅ, ਸਮਝਦਾਰੀ, ਇਹ ਤੁਹਾਡੀ ਮੈਂਟੈਲਿਟੀ ਹੈ। ਇੱਥੋਂ ਪਤਾ ਲੱਗਦਾ ਤੁਸੀਂ ਕਿੱਦਾਂ ਦੇ ਮਾਹੌਲ 'ਚ ਜੰਮੇ ਪਲੇ ਹੋ, ਮਾਂ ਪਿਓ ਨੇ ਤੁਹਾਡਿਆਂ ਨੇ ਕਿੱਦਾਂ ਦੀ ਤੁਹਾਨੂੰ ਪਰਵਰਿਸ਼ ਦਿੱਤੀ, ਸਿੱਧੀ ਜਿਹੀ ਗੱਲ ਜਿਹੜੀ ਮੈਂ ਕਹਾਂ, ਹੈ ਨਾ, ਕਿਉਂਕਿ ਕਹਿਣਾ ਮੈਨੂੰ ਵੀ ਬਹੁਤ ਕੁਛ ਆਉਂਦਾ ਆ, ਗੱਲਾਂ ਮੈਨੂੰ ਵੀ ਬਹੁਤ ਸੁਣਾਉਣੇ ਆਉਂਦੀਆਂ। ਉਹ ਸਿੱਧੂ ਮੂਸੇਵਾਲਾ ਕਹਿੰਦਾ ਨਾ ਕਿ ਜੇ ਮੈਨੂੰ ਸੁਣਨਾ ਆਉਂਦਾ ਤਾਂ ਮੈਨੂੰ ਸੁਣਾਉਣਾ ਵੀ ਆਉਂਦਾ, ਹੈ ਨਾ, ਜੇ ਮੈਨੂੰ ਰੋਣਾ ਆਉਂਦਾ ਤਾਂ ਮੈਨੂੰ ਰਵਾਉਣਾ ਵੀ ਆਉਂਦਾ। ਪਰ ਸਾਡੇ ਮਾਂ ਪਿਓ ਨੇ ਸਾਨੂੰ ਕੀ ਸਿਖਾਇਆ ਕਿ ਕਦੀ ਵੀ ਕਿਸੇ ਦਾ ਮਾੜਾ ਨਾ ਕਰੋ, ਹੈ ਨਾ, ਹਮੇਸ਼ਾ ਸਭ ਦਾ ਚੰਗਾ ਸੋਚੋ, ਜੇ ਕਿਸੇ ਦਾ ਚੰਗਾ ਕਰੂੰਗੇ ਤਾਂ ਤੁਹਾਡੇ ਨਾਲ ਚੰਗਾ ਹੀ ਹੋਊਗਾ। ਅਤੇ ਮੈਨੂੰ ਨਹੀਂ ਲੱਗਦਾ ਦੁਨੀਆ 'ਤੇ ਇਹੋ ਜਿਹੇ ਲੋਕ ਹੈਗੇ ਆ ਜਿਨ੍ਹਾਂ ਨੂੰ ਮੈਂ ਕਿ ਇਹਨਾਂ ਚੀਜ਼ਾਂ ਨਾਲ ਫਰਕ ਪੈਂਦਾ ਆ ਕਿ ਹਾਂ ਜੇ ਅਸੀਂ ਕਿਸੇ ਦਾ ਦਿਲ ਦੁਖਾਉਂਦੇ ਤਾਂ ਕੀ ਅਸਰ ਹੋਊਗਾ, ਹੈ ਨਾ। ਹੇਟਰਸ ਦੀ ਗੱਲ ਕਰ ਰਹੀ ਮੈਂ,
ਉਹਨਾਂ 'ਚ ਮੈਨੂੰ ਨਹੀਂ ਲੱਗਦਾ ਕੋਈ ਇੱਦਾਂ ਦਾ ਹੋਊਗਾ, ਕਿਉਂਕਿ ਜਿਹਨਾਂ ਨੇ ਬੈਡ ਕਮੈਂਟ ਕਰਨਾ ਉਹਨਾਂ ਨੇ ਤਾਂ ਆਪਣਾ ਭੌਂਕ ਕੇ ਚਲੇ ਹੀ ਜਾਣਾ ਹੁੰਦਾ। ਸੋ ਭੌਂਕੀ ਜਾਓ ਭੌਂਕੀ ਜਾਓ ਭੌਂਕੀ ਜਾਓ, ਕੁੱਤੇ ਆ ਕੀ ਕਹਿ ਸਕਦੇ, ਹੈ ਨਾ। ਸੋ ਬਾਕੀ ਰਹੀ ਗੱਲ ਪਾਪਾ ਦੀ, ਅਤੇ ਪਾਪਾ ਦਾ ਤਾਂ ਮੈਂ ਤੁਹਾਨੂੰ ਨਹੀਂ ਦੱਸ ਸਕਦੀ, ਬਸ ਇੰਨਾ ਹੀ ਦੱਸ ਸਕਦੀ ਹਾਂ ਕਿ ਹਾਂ ਮੰਮਾ ਪਾਪਾ ਦੀ ਕਿ ਲਵ ਮੈਰਿਜ ਸੀਗੀ, ਅਤੇ ਬਸ ਥੋੜ੍ਹਾ ਜਿਹਾ ਮੰਮਾ ਪਾਪਾ 'ਚ ਕੁਛ ਅਣਬਣ ਹੋਈਆਂ ਗੱਲਾਂ, ਹਸਬੈਂਡ ਵਾਈਫ 'ਚ ਤੁਹਾਨੂੰ ਪਤਾ ਸੌ ਹੁੰਦਾ ਹੈ ਨਾ, ਸਹੁਰਿਆਂ 'ਚ ਰਹਿ ਕੇ ਸੌ ਗੱਲਬਾਤ ਹੋ ਜਾਂਦੀ ਆ। ਫਿਰ ਡਿਵੋਰਸ 'ਤੇ ਗੱਲ ਪਹੁੰਚੀ, ਦੈਨ ਫਿਰ 4 ਸਾਲ ਦੀ ਸੀ ਮੈਂ, ਉਦੋਂ ਤੋਂ ਲੈ ਕੇ ਹੁਣ ਤੱਕ ਮੈਂ ਨਾਨਕਿਆਂ 'ਚ ਜੰਮੀ ਪਲੀ ਬੜੀ ਹਾਂ ਇੱਥੇ। ਇਨਫੈਕਟ ਮੇਰਾ ਜਨਮ ਵੀ ਜਿਹੜਾ ਉਹ ਇੱਥੇ ਨਾਨਕਿਆਂ 'ਚ ਹੋਇਆ। ਮੇਰੇ ਦਾਦੀ ਨੂੰ ਕੁੜੀ ਬਿਲਕੁਲ ਪਸੰਦ ਨਹੀਂ ਸੀ ਕਿ ਕੁੜੀ ਹੋਵੇ, ਬਟ ਹੋ ਗਈ ਮੈਂ। ਅਤੇ ਚਲੋ ਖੈਰ ਛੱਡੋ, ਦੁਆ ਕਰੋ ਇਸ ਗੱਲ ਨੂੰ, ਅਤੇ ਬਾਬਾ ਜੀ ਸਾਰਿਆਂ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਅੱਜ ਹੈਗਾ ਆ ਫਾਦਰਸ ਡੇ, ਅਤੇ ਮੈਂ ਪਾਪਾ ਤਾਂ ਹੁਣ ਮੇਰੇ ਕੋਲ ਇੱਥੇ ਹੈ ਨਹੀਂ ਆ, ਉਹ ਬੈਠੇ ਨੇ ਬਲੌਂਗੀ ਵੀ ਨਹੀਂ ਹੈ ਐਕਚੁਲੀ ਉਹ। ਪਾਪਾ ਵੀ ਗਾਂ ਜੋਤੀ ਨੂੰ ਮਿਲਣ ਗਏ ਹੋਏ ਆ, ਜਿਹੜੀ ਮੇਰੇ ਸਭ ਤੋਂ ਛੋਟੀ ਨਨਾ ਨਾ, ਅਤੇ ਮੈਂ ਉਹ ਚੰਨੀ ਨੂੰ ਜਲੰਧਰ ਜ਼ਰੂਰੀ ਕੰਮ ਸੀ, ਫਿਰ ਘਰ ਮੈਨੂੰ ਇਕੱਲੇ ਨਹੀਂ ਸੀ ਕਹਿੰਦੇ ਛੱਡ ਕੇ ਆ ਸਕਦਾ, ਇਸ ਲਈ ਮੈਨੂੰ ਉਹ ਜਲੰਧਰ ਨਾਲ ਲੈ ਆਏ। ਅਤੇ ਅੱਜ ਈਵਨਿੰਗ ਟਾਈਮ ਜਾਂ ਕੱਲ੍ਹ ਮੋਰਨਿੰਗ ਟਾਈਮ ਤੱਕ ਅਸੀਂ ਚਲੇ ਜਾਣਾ ਆ। ਅਤੇ ਫਿਰ ਬਾਕੀ ਤੁਸੀਂ ਮੇਰੇ ਹਰ ਵਲੌਗ ਨੂੰ ਬਹੁਤ ਪਿਆਰ ਦਿੰਦੇ ਹੋ, ਥੈਂਕ ਯੂ ਸੋ ਮੱਚ, ਕਿਉਂਕਿ ਇੱਥੋਂ ਪਤਾ ਚੱਲਦਾ ਆ ਹੈ ਨਾ ਕਿ ਅਸੀਂ ਸਹੀ ਚੱਲ ਰਹੇ ਹਾਂ ਜਦੋਂ ਲੋਕ ਪਿਆਰ ਦਿੰਦੇ ਆ। ਇੱਕੀ ਦੁੱਕੀ ਤਾਂ ਬੋਲਦੀ ਹੁੰਦੀ ਆ, ਉਹਨਾਂ ਦੀ ਤਾਂ ਚਲੋ ਕਿਆ ਹੀ ਪਰਵਾਹ ਕਰਨੀ ਆ, ਬਟ ਫਿਰ ਵੀ ਸਾਨੂੰ ਇਹ ਹੁੰਦਾ ਚਲੋ ਅਸੀਂ ਜੇ ਕਿਸੇ ਨੂੰ ਸਮਝਾ ਸਕਦੇ ਹਾਂ ਇਸ ਚੀਜ਼ ਬਾਰੇ, ਹੈ ਨਾ ਕਿ ਕਿਸੇ ਬਾਰੇ ਕਿਉਂ ਮਾੜਾ ਬੋਲਣਾ, ਤੁਹਾਡੀ ਜੇਬ 'ਚੋਂ ਲੈ ਕੇ ਤਾਂ ਨਹੀਂ ਖਾ ਰਹੇ, ਨਹੀਂ ਵਲੌਗ ਚੰਗੇ ਲੱਗਦੇ ਸੀ, ਮੈਂ ਤੁਹਾਨੂੰ ਫੁਕਰੀ ਲੱਗਦੀ ਹਾਂ, ਤੁਸੀਂ ਚੈਨਲ ਸਕਿੱਪ ਕਰੋ, ਚੱਲ ਜਾਓ ਜਾ ਕੇ ਦੇਖੋ ਉਹਨਾਂ ਦੇ ਚੈਨਲ, ਉਹ ਜਿਹੜੇ ਅੱਧੇ ਅੱਧੇ ਕੱਪੜੇ ਪਾ ਕੇ ਜਿਸਮ ਦਿਖਾ ਦਿਖਾ ਕੇ ਆਪਣਾ ਵੀਡੀਓਜ਼ ਪਾਉਂਦੀਆਂ ਆ, ਉਹਨਾਂ ਨੂੰ ਦੇਖੋ ਜਾ ਕੇ, ਉੱਥੇ ਜਾ ਕੇ ਕਮੈਂਟ ਕਰੋ। ਤੁਸੀਂ ਤਾਂ ਰੱਬ ਨੂੰ ਨਹੀਂ ਛੱਡਦੇ, ਅਸੀਂ ਤਾਂ ਫਿਰ ਇੱਕ ਇਨਸਾਨ ਹਾਂ ਨਾ ਚੀਜ਼ ਹਾਂ, ਹੈ ਨਾ। ਤੁਸੀਂ ਤਾਂ ਉਸ ਰੱਬ ਨੂੰ ਨਹੀਂ ਬਖਸ਼ਦੇ, ਫਿਰ ਤੁਹਾਨੂੰ ਸਮਝਾ ਕੇ ਵੀ ਕੀ ਫਾਇਦਾ, ਹੈ ਨਾ। ਤੁਸੀਂ ਕੈਰੀ ਔਨ ਕਰੋ। ਵੈਸੇ ਇੱਕ ਗੱਲ ਆ, ਮੰਮਾ ਨੂੰ ਮੈਂ ਜਦੋਂ ਦੱਸ ਦਿੰਦੀ, ਮੰਮਾ ਕਹਿੰਦੇ ਹੁੰਦੇ ਪੁੱਤ ਜਿੱਥੇ ਤੁਹਾਡੀ ਬੁਰਾਈ ਹੋਣੀ ਸ਼ੁਰੂ ਹੋ ਜਾਵੇ, ਹੈ ਨਾ, ਜਿੱਥੋਂ ਲੋਕ ਤੁਹਾਤੋਂ ਸੜਨਾ ਸ਼ੁਰੂ ਹੋ ਜਾਵੇ, ਇੰਨੇ ਲੋਕਾਂ 'ਚ ਪਿਆਰ ਕਰਨ ਵਾਲੇ 2-4 ਵਿੱਚੋਂ ਉੱਠ ਕੇ ਤੁਹਾਨੂੰ ਬੁਰਾ ਕਹਿਣ ਵਾਲੇ ਸ਼ੁਰੂ ਹੋ ਜਾਣ, ਤਾਂ ਸਮਝੋ ਤੁਹਾਡੀ ਸਕਸੈਸ ਜਿਹੜੀ ਉਹ ਸਟਾਰਟ ਹੋ ਗਈ ਹੈ, ਮਤਲਬ ਕਿ ਤੁਸੀਂ ਇੱਕ ਕਾਮਯਾਬੀ ਦੀ ਸੀੜੀ ਚੜ੍ਹ ਰਹੇ ਹੋ। ਅਤੇ ਜਿੱਥੇ ਮੰਮਾ ਕਹਿੰਦੇ ਅੱਛਾਈ ਹੈ ਉੱਥੇ ਬੁਰਾਈ ਵੀ ਆ, ਜੇ ਦਿਨ ਆ ਅਤੇ ਰਾਤ ਆ, ਧੁੱਪ ਆ ਅਤੇ ਛਾਂ ਆ, ਜੇ ਰੱਬ ਆ ਅਤੇ ਸ਼ੈਤਾਨ ਵੀ ਆ। ਐਵੇਂ ਹੀ ਮੇਰੇ ਲਈ ਜਿਹੜੇ ਮੈਨੂੰ ਯੂਟਿਊਬ 'ਤੇ ਮੇਰੀ ਫੈਮਿਲੀ ਮੈਨੂੰ ਪਿਆਰ ਦਿੰਦੀ ਆ, ਮੇਰੇ ਲਈ ਉਹ ਰੱਬ ਆ, ਕਿਉਂਕਿ ਤੁਸੀਂ ਤੁਹਾਡੇ ਸਿਰ 'ਤੇ ਹੀ ਅਸੀਂ ਅੱਗੇ ਵੱਧ ਰਹੇ ਹਾਂ, ਤੁਹਾਡੀ ਵਜ੍ਹਾ ਨਾਲ ਹੀ ਸਾਨੂੰ ਦੁਨੀਆ ਜਾਣਦੀ ਆ, ਹੈ ਨਾ। ਤੁਹਾਡੇ ਸਾਹਮਣੇ ਅਸੀਂ ਫੁਕਰੀ ਦਿਖਾ ਕੇ, ਜਿਨ੍ਹਾਂ ਦੇ ਸਿਰ 'ਤੇ ਅਸੀਂ ਬੰਨ ਰਹੇ ਹਾਂ, ਜਿਨ੍ਹਾਂ ਦੇ ਸਿਰ 'ਤੇ ਸਾਡਾ ਨਾਮ ਹੋ ਰਿਹਾ, ਸਾਨੂੰ ਲੋਕ ਜਾਣ ਰਹੇ, ਅਸੀਂ ਉਹਨਾਂ ਨੂੰ ਫੁਕਰੀ ਦਿਖਾ ਕੇ ਕੀ ਕਰਾਂਗੇ, ਕਿੱਥੇ ਜਾਵਾਂਗੇ। ਜਿਨ੍ਹਾਂ ਦੇ ਸਿਰ 'ਤੇ ਬੰਨ ਰਹੇ ਹਾਂ ਉਹਨਾਂ ਨੂੰ ਫੁਕਰੀ ਦਿਖਾਵਾਂਗੇ। ਬਾਕੀ ਜਿਹੜੇ ਪਿਆਰ ਕਰਦੇ ਉਹ ਤਾਂ ਚਲੋ ਇੰਨੇ ਸਮਝਦਾਰ ਆ, ਉਹਨਾਂ ਨੂੰ ਤਾਂ ਕੁਛ ਕਹਿਣ ਦੀ ਜ਼ਰੂਰਤ ਹੀ ਨਹੀਂ ਆ, ਉਹ ਖੁਦ ਮੇਰੀ ਫੀਲਿੰਗ ਸਮਝ ਰਹੇ ਹੋਣੇ ਕਿ ਮੈਂ ਤੁਹਾਨੂੰ ਕਹਿਣਾ ਕੀ ਚਾਹੁੰਦੀ ਹਾਂ। ਬਾਕੀ ਬਾਈ ਜੇ ਕੋਈ ਬੰਦਾ ਦੁਖੀ ਆ ਤੁਹਾਡੇ ਸਾਹਮਣੇ ਬਟ ਹੱਸ ਰਿਹਾ, ਤੁਹਾਨੂੰ ਹਸਾ ਰਿਹਾ ਨਾ, ਤਾਂ ਉਹਨੂੰ ਤੁਸੀਂ ਵੀ ਉਲਟਾ ਰਿਸਪੋਂਸ ਦਿਓ, ਉਹਨੂੰ ਖੁਸ਼ੀ ਦਿਓ, ਉਹਨੂੰ ਦੁਖੀ ਨਾ ਕਰੋ, ਕਿਉਂਕਿ ਉਹ ਹਰ ਕਿਸੇ ਦੀ ਲਾਈਫ 'ਚ ਆਲਰੇਡੀ ਇੰਨਾ ਦੁੱਖ ਆ ਨਾ, ਇਹ ਦੁੱਖ ਜਿਹੜੇ ਇੱਕ ਦੂਸਰੇ ਨਾਲ ਸ਼ੇਅਰ ਨਹੀਂ ਜੇ ਕਰ ਸਕਦੇ, ਇੱਕ ਦੂਸਰੇ ਨੂੰ ਖੁਸ਼ੀ ਦੇ ਕੇ ਘਟਾ ਸਕਦੇ ਹਾਂ। ਇਹੀ ਇੱਕ ਜਿਹੜਾ ਜ਼ਰੀਆ ਆ ਕਿ ਆਪਾਂ ਇੱਕ ਦੂਸਰੇ ਦੇ ਦੁੱਖ ਦੂਰ ਕਰ ਸਕੀਏ। ਜੇ ਅਸੀਂ ਕਿਸੇ ਨੂੰ ਆਪਣਾ ਦੁੱਖ ਦੱਸਦੇ ਨਹੀਂ ਨਾ, ਤਾਂ ਅਸੀਂ ਕਿਸੇ ਨੂੰ ਦੁੱਖ ਦਿੰਦੇ ਵੀ ਨਹੀਂ ਆ, ਖੁਸ਼ੀ ਹੀ ਦਿੱਤੀ ਆ। ਅੱਜ ਤੱਕ ਕਦੀ ਤੁਸੀਂ ਦੇਖਿਆ ਹੋਵੇ, ਮੈਂ ਤਾਂ ਫਿਰ ਵੀ ਬਹੁਤ ਕੁਛ ਬੋਲ ਜਾਂਦੀ ਹਾਂ, ਅੱਜ ਤੱਕ ਕਦੀ ਤੁਸੀਂ ਦੇਖਿਆ ਹੋਵੇ ਕਿ ਚੰਨੀ ਨੇ ਤੁਹਾਨੂੰ ਕਦੀ ਕੁਛ ਮਾੜਾ ਚੰਗਾ ਬੋਲਿਆ ਹੋਵੇ? ਉਹ ਤਾਂ ਵਿਚਾਰਾ ਇੰਨਾ ਸ਼ਰੀਫ ਆ ਕਿ ਲਾਈਫ 'ਚ ਵੀ ਅਗਰ ਮੈਨੂੰ ਕੋਈ ਬੈਡ ਕਮੈਂਟ ਵੀ ਕਰ ਜਾਏ ਨਾ, ਉਹ ਮੈਨੂੰ ਸੰਭਾਲ ਲੈਂਦਾ, ਮੈਨੂੰ ਚੁੱਪ ਕਰਾ ਲੈਂਦਾ, ਮੈਂ ਰੋਂਦੀ ਹਾਂ, ਮੈਨੂੰ ਸਮਝਾ ਦੂਗਾ ਕਿ ਨਹੀਂ ਚੱਲ ਇੱਦਾਂ ਇੱਦਾਂ ਗੱਲ ਚੱਲੋ ਇੱਦਾਂ ਆ, ਹੈ ਨਾ। ਬਟ ਉਹਨੇ ਹੇਟਰਸ ਨੂੰ ਕਦੀ ਕੁਛ ਨਹੀਂ ਕਹਿੰਦਾ, ਬੈਡ ਕਮੈਂਟ ਕਰਨ ਵਾਲੇ ਨੂੰ ਕਦੀ ਨਹੀਂ ਕੁਛ ਕਹਿੰਦਾ, ਉਹ ਕਹਿ ਦਿੰਦਾ ਰੱਬ ਸਾਰਿਆਂ ਦੀ ਭਲੀ ਕਰੇ, ਹੈ ਨਾ। ਅਤੇ ਬਸ ਅੱਜ ਦਾ ਵਲੌਗ ਇੰਨਾ ਹੀ, ਅਤੇ ਮਿਲਦੇ ਹਾਂ ਨੈਕਸਟ ਵਲੌਗ 'ਚ।